हेलो फ्रेंड्स, वेलकम टू एचसी क्लासेस। एचसी क्लासेस दे विच तुहाडा सारयां दा स्वागत है। 3 डे करंट अफेयर सीरीज दे विच अज आपां 4 टू लेके 6 जून तक दे करंट अफेयर डिस्कस करांगे। इस वीडियो नूं प्रेजेंट करूंगा मैं पुनीत गोयल। सो आओ आपां रल के स्टार्ट करते हैं करंट अफेयर। अज दा जो फर्स्ट आर्टिकल है जिस दे विच नरेंद्र सिंह तोमर जी ने उद्घाटन किया है इंडस बेस्ट मेगा फूड पार्क का। छत्तीसगढ़ दे विच एह फूड पार्क का उद्घाटन किया गया है। छत्तीसगढ़ के मुख्यमंत्री भूपेश बघेल जी भी उत्थे प्रेजेंट सन, उन्होंने नाल रल के इसका उद्घाटन किया गया। इस पार्क की यह फैसिलिटी होगी कि यह 5,000 तो भी ज्यादा लोगों को रुजगार देगा और 25,000 के करीब फार्मर्स इसका बेनीफिट उठा सकेंगे। सो छत्तीसगढ़ के जो फूड पार्क है इसका उद्घाटन किया गया है। छत्तीसगढ़ के मुख्यमंत्री भूपेश बघेल जी ने और छत्तीसगढ़ के गवर्नर अनुसुईया उइके जी ने। सो नेक्स्ट न्यूज है जी, आरबीआई दी मोनिटरी पॉलिसी। आरबीआई दी मोनिटरी पॉलिसी के ऊपर मैंने एक वीडियो अपलोड की है फ्रेंड्स, जिन्होंने आरबीआई है वो मेरी वीडियो नू जरूर देख सकते हैं। सो आरबीआई दी मोनिटरी पॉलिसी जिहड़े 6वीं बार बिना कोई चेंजेस किए सेम रेट्स रखे गए हैं। आरबीआई की पॉलिसी के रैपो रेट 4%, रिजर्व रिवर्स रैपो रेट 3.35%, MSF यानी कि मार्जिनल स्टैंडिंग फैसिलिटी रेट 4.25%, बैंक रेट 4.25%, कैश रिजर्व रेशियो CRR 4% एंड SLR 18% ही रखी गई है। आरबीआई की मॉनेटरी पॉलिसी हर 2 महीने बाद रिवाइज होती है। हो सकता है कि रेट्स चेंज किए जाएं, हो सकता है कि रेट्स है जिहड़े वो सेम ही रख दिए जाएं। 6 मेंबर की कमेटी इस आरबीआई की मॉनेटरी पॉलिसी नूं रिव्यू करती है, रिवाइज करती है। आरबीआई के गवर्नर श्री शक्तिकांत दास जी इस मीटिंग नूं लीड करते हैं, 6 मेंबर्स नूं लीड करते हैं शक्तिकांत दास जी। एक्सा लाइफ इंश्योरेंस ने बैंक इंश्योरेंस पैक्ट साइन किया है शिवालिक स्मॉल फाइनेंस बैंक के नाल। नाउ इथे एक टर्म आई है बैंक इंश्योरेंस। नाउ बैंक इंश्योरेंस का मतलब की हुंदा है, जदों कोई भी कंपनी अपने इंश्योरेंस पॉलिसीज किसी दूसरे बैंक तो सेल करवाउंदी है उसनों बैंक इंश्योरेंस बोलते हैं। सो भारतीय एक्सा लाइफ इंश्योरेंस ने शिवालिक स्मॉल फाइनेंस बैंक के नाल टाई अप किया है। भारतीय एक्सा लाइफ दी जिन्नी भी पॉलिसीज ने ओह ए बैंक सेल करेगा। भारतीय एक्सा लाइफ दे एमडी एंड सीईओ प्राग राजा जी ने और यह 2005 दे विच शुरू किया गया सी। नेक्स्ट आर्टिकल, सिक्किम दे रोड्स दी अपग्रेडेशन वास्ते हिंदुस्तान दी सरकार ने एडीबी बैंक दे नाल एग्रीमेंट साइन किया है। एडीबी यानी कि एशियन डेवलपमेंट बैंक, जो कि 68 कंट्रीज ने मिलकर बनाया हुआ एक बैंक है, इस दे नाल एक एग्रीमेंट साइन किया है $2.5 million का, कि इंडिया की सरकार नू सिक्किम दे रोड्स की अपग्रेडेशन वास्ते 2.5 million का जिहड़ा लोन है वह एडीबी बैंक तो मिलेगा। एडीबी बैंक 1966 दे विच स्थापित किया गया सी। इस दे विच 68 कंट्रीज ने जिहड़ियां कि मेंबर्स ने, इस दे हेडक्वार्टर्स फिलीपींस दे विच ने एंड इस दे जो करंट प्रेजिडेंट ने उन्हें मसास्कू असाकावा। नेक्स्ट, तीसरी बार सस्टेनेबल डेवलपमेंट गोल्स द इंडेक्स है जिहड़ा रिलीज किया गया है। इस नू नीति आयोग द्वारा रिलीज किया जाता है। पहला फ्रेंड्स अपन नीति आयोग बारे समझते हैं। 5 साल की प्लैनिंग नू पहला प्लैनिंग कमीशन कहा जाता सी, जो सरकार 5 साल दे विच अपनी नीतियां बनाउंदियां ने उसनू प्लैनिंग कमीशन कहा जाता सी। लेकिन 2015 की 1 जनवरी तो इसका नाम बदल के नीति आयोग रख दिता गया। 2015 तो स्टार्ट होया। इस दे जो चेयरपर्सन ने वो अपने देश के प्रधानमंत्री नरेंद्र मोदी जी ने, इस दे वाइस प्रेजिडेंट इस समय राजीव कुमार जी ने यह इंडेक्स लॉन्च किया है जिसका 3rd एडिशन आया है
इस इंडेक्स दे विच जिन्नियां भी भारत दे विच स्टेट्स ने उन्हां दा रैंकिंग की जाती है कि किसने ज्यादा डेवलपमेंट की है। सो इस साल 2021 2021 दे विच केरला ने टॉप रैंक अचीव, फर्स्ट परफॉर्मर बिहार स्टेट रही है। नेक्स्ट न्यूज, विप्रो कंपनी भारत की तीजी कंपनी बनी है जिसने 3 ट्रिलियन तक दी मार्केट कैप नू अचीव कर लिया है, यानी कि इन्हां दा बिजनेस 3 ट्रिलियन तक दा हो चुका है। सो पहली कंपनी जो सब तो टॉप ते है, दैट इज टीसीएस टाटा कंसल्टेंसी सर्विसेज, दूसरी कंपनी है इन्फोसिस, एंड तीसरी कंपनी बनी है विप्रो। विप्रो दे जो चेयर जी, विप्रो दे हेडक्वार्टर्स बेंगलोर दे विच ने, विप्रो दे एमडी और सीईओ थेरी डेलापोर्टे जी। नेक्स्ट फ्रेंड्स, अगर तुहानू मेरी वीडियो पसंद आ रही है तो तुसी मेरे चैनल नू सब्सक्राइब करो और ज्यादा तो ज्यादा अपने फ्रेंड्स के नाल शेयर करो। फ्रेंड्स, तुसी मैनू फेसबुक पे भी फॉलो कर सकते हो, एज वेल एज तुसी मैनू इंस्टाग्राम पे भी फॉलो कर सकते हो। नेक्स्ट, इंडियन नेवी दे विच एक शिप सी संध्यायक। संध्यायक शिप पिछले 40 साल तो सर्वे दे रूप दे विच सर्विंग शिप सी, जो कि अपनी सर्विसेज है जी इंडियन नेवी नू दे रही सी, लेकिन 40 साल तो बाद हुण इस नू रिटायर कर दिता गया है। सो इंडिया इंडियन नेवी दी सब बहुत पुरानी ओल्डेस्ट हाइड्रोग्राफिक सर्वे शिप जेडी की संध्यायक, इस नू रिटायर कर दिता गया है आफ्टर 40 ईयर्स। नेक्स्ट, इंटरनेशनल हॉकी फेडरेशन दे द्वारा वर्ल्ड दे विच रैंकिंग कीतियां गईयां ने कि केड़ी टीम टॉप ते है, केड़ी टीम दा की रैंक है। भारत दी जिहड़ी टीम है मेल कैटेगरी मेन टीम पूरे दे पूरे वर्ल्ड दे विच जिन्नियां भी हॉकी दीयां टीम्स ने उस दे विचों चौथे नंबर ते है, और जो फीमेल्स दी टीम है ओह पूरे वर्ल्ड दे विचों 9th पोजीशन ते है। सो इंडिया 4th मेंस कैटेगरी दे विच एंड विमेन कैटेगरी दे विच 9th पोजीशन दे उत्ते है। नेक्स्ट, 4, 5, और 6 जून ਦੇ ਵਿੱਚ 3 ਇੰਪੋਰਟੈਂਟ ਡੇਜ਼ ਨੇ ਜਿਨ੍ਹਾਂ ਦੇ ਬਾਰੇ ਆਪਾਂ ਡਿਸਕਸ ਕਰਾਂਗੇ। ਇੰਟਰਨੈਸ਼ਨਲ ਡੇ ਆਫ ਇਨੋਸੈਂਟ ਚਿਲਡਰਨ ਵਿਕਟਮਸ ਆਫ ਐਗਰੈਸ਼ਨ ਹਰ ਸਾਲ 4 ਜੂਨ ਨੂੰ ਮਨਾਇਆ ਜਾਂਦਾ ਹੈ। ਵਰਲਡ ਇਨਵਾਇਰਮੈਂਟ ਡੇ ਵੈਰੀ ਵੈਰੀ ਇੰਪੋਰਟੈਂਟ, ਸੋ ਬਹੁਤ ਇੰਪੋਰਟੈਂਟ ਹੈ ਜੀ, ਇਹਦੇ ਆਉਣ ਦੇ ਬਹੁਤ ਚਾਂਸ ਨੇ। ਵਰਲਡ ਇਨਵਾਇਰਮੈਂਟ ਡੇ ਹਰ ਸਾਲ 5 ਜੂਨ ਨੂੰ ਮਨਾਇਆ ਜਾਂਦਾ ਹੈ। ਫਰੈਂਡਸ, ਜਦੋਂ ਵੀ ਕੋਈ ਡੇ ਹੁੰਦਾ ਹੈ ਅਗਰ ਉਸਦਾ ਕੋਈ ਥੀਮ ਹੈ ਤਾਂ ਥੀਮ ਇੰਪੋਰਟੈਂਟ ਹੋ ਜਾਂਦਾ ਹੈ। वर्ल्ड इनवायरमेंट डे का जो थीम सीगा री इमेजिन रीक्रिएट एंड री स्टोर, इनू तुसी याद करना है, री इमेजिन रीक्रिएट री स्टोर। नेक्स्ट, इंटरनेशनल डे फॉर द फाइट अगेंस्ट इलीगल अनरिपोर्टेड एंड अनरेगुलेटेड फिशिंग। फ्रेंड्स, इतने मिसिंग है, इसका आंसर है 5 जून। हर साल 5 जून नू यह डे है जिहड़ा मनाया जाता है। तो फ्रेंड्स, इतने तुसी 5 जून ऐड कर लेना है कि 5 जून नू ए डे है जिहड़ा मनाया जाता है। नेक्स्ट, एनसीपीसीआर यानी कि नेशनल कमीशन फॉर प्रोटेक्शन ऑफ चाइल्ड राइट पोर्टल बनाया है जिसका नाम रखा है बाल स्वराज। बाल स्वराज एक ऑनलाइन पोर्टल है जिस दे विच बच्चियां दी केयर अते प्रोटेक्शन की जाएगी। ਜੋ ਬੱਚੇ COVID-19 ਦੇ ਦੌਰਾਨ ਆਪਣੇ ਪੇਰੈਂਟਸ ਨੂੰ ਖੋ ਚੁੱਕੇ ਨੇ ਉਹਨਾਂ ਨੂੰ ਇਸ ਪੋਰਟਲ ਰਾਹੀਂ ਟਰੈਕ ਕੀਤਾ ਜਾਏਗਾ, ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਜਾਏਗੀ। ਜਿਹੜਾ ਵੀ ਆਫੀਸਰਸ ਇਹਨਾਂ ਨੇ ਹਾਇਰ ਕੀਤੇ ਹੋਣਗੇ ਉਹ ਐਸੇ ਬੱਚਿਆਂ ਦਾ ਡਾਟਾ ਸਰਕਾਰ ਤੱਕ ਪਹੁੰਚਾਏਗੀ ਤਾਂ ਕਿ ਸਰਕਾਰ ਉਹਨਾਂ ਨੂੰ ਬੈਨੀਫਿਟਸ ਦੇ ਸਕੇ। ਜਾਨੀ ਕਿ ਨੈਸ਼ਨਲ ਕਮਿਸ਼ਨ ਫਾਰ ਪ੍ਰੋਟੈਕਸ਼ਨ ਆਫ ਚਾਈਲਡ ਰਾਈਟਸ ਨੇ ਆਨਲਾਈਨ ਪੋਰਟਲ ਲਾਂਚ ਕੀਤਾ ਹੈ ਜਿਹਦਾ ਨਾਮ ਹੈ ਬਾਲ ਸਵਰਾਜ। ਔਰ ਯੂਨੀਅਨ ਮਿਨਿਸਟਰ ਆਫ ਵੁਮੈਨ ਐਂਡ ਚਾਈਲਡ ਡਿਵੈਲਪਮੈਂਟ ਕੌਣ ਨੇ? ਸਮ੍ਰਿਤੀ ਜ਼ੁਬਿਨ ਇਰਾਨੀ। ਸਮ੍ਰਿਤੀ ਇਰਾਨੀ ਜੀ ਯੂਨੀਅਨ ਮਿਨਿਸਟਰ ਨੇ ਵੁਮੈਨ ਐਂਡ ਚਾਈਲਡ ਡਿਵੈਲਪਮੈਂਟ ਦੇ। ਨੈਕਸਟ, ਯੂਨੀਅਨ ਮਿਨਿਸਟਰ ਫਾਰ ਸੋਸ਼ਲ ਜਸਟਿਸ ਐਂਡ ਇੰਪਾਵਰਮੈਂਟ ਜਿਨ੍ਹਾਂ ਦਾ ਨਾਮ ਹੈ ਟੀਸੀ ਗਹਿਲੋਟ ਜਾਂ ਟਾਵਰ ਚੰਦ ਗਹਿਲੋਟ, ਇਹਨਾਂ ਨੇ ਵਰਚੁਅਲੀ ਇੱਕ ਨਵਾਂ ਇਨੀਸ਼ੀਏਟਿਵ ਲਾਂਚ ਕੀਤਾ ਹੈ ਜਿਸ ਦਾ ਨਾਮ ਹੈ ਸੇਜ, SAGE ਸੇਜ, ਸੀਨੀਅਰ ਕੇਅਰ ਏਜਿੰਗ ਗਰੋਥ ਇੰਜਨ। 4 ਜੂਨ ਨੂੰ ਇਸ ਦਾ ਉਦਘਾਟਨ ਕੀਤਾ ਗਿਆ। ਇਹ
ਜਿਹੜੇ ਐਲਡਰ ਪਰਸਨ ਨੇ, ਬਜ਼ੁਰਗ ਲੋਕ ਨੇ, ਉਹਨਾਂ ਦੀ ਸਪੋਰਟ ਵਾਸਤੇ ਇਹ ਚੀਜ਼ ਲਾਂਚ ਕੀਤੀ ਗਈ ਹੈ। ਇਸ ਦੇ ਵਿੱਚ ਯੰਗ ਯੁਵਾ ਲੋਕਾਂ ਨੂੰ ਪ੍ਰੇਰਿਤ ਕੀਤਾ ਜਾਏਗਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਨਵੀਆਂ ਸਟਾਰਟਅਪਸ ਕਰਨ, ਤਾਂ ਕਿ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਨੂੰ ਸਾਰੇ ਦੇ ਸਾਰੇ ਬੇਸਿਕ ਨੈਸੈਸਿਟੀਜ਼ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਇੱਕੋ ਹੀ ਜਗ੍ਹਾ ਤੋਂ ਮਿਲ ਜਾਣ। ਇਹਨਾਂ ਦਾ ਮੇਨ ਏਜੰਡਾ ਹੈ ਵਨ ਸਟੋਪ ਐਕਸੈਸ। ਵਨ ਸਟੋਪ ਐਕਸੈਸ ਯਾਨੀ ਕਿ ਬਜ਼ੁਰਗ ਲੋਕਾਂ ਨੂੰ ਥਾਂ ਥਾਂ ਤੇ ਨਾ ਜਾਣਾ ਪਵੇ, ਸਮਾਨ ਅਲੱਗ ਅਲੱਗ ਜਗ੍ਹਾ ਤੋਂ ਨਾ ਖਰੀਦਣਾ ਪਵੇ, ਉਹਨਾਂ ਨੂੰ ਸਾਰੇ ਦੇ ਸਾਰੀਆਂ ਸਰਵਿਸਿਸ ਨੇ ਜਿਹੜੀਆਂ ਉਹ ਇੱਕੋ ਜਗ੍ਹਾ ਤੇ ਅਵੇਲੇਬਲ ਹੋ ਜਾਣ। ਸੋ ਇਹ ਇਨੀਸ਼ੀਏਟਿਵ ਲਿੱਤਾ ਗਿਆ ਹੈ ਸੋਸ਼ਲ ਜਸਟਿਸ ਐਂਡ ਇੰਪਾਵਰਮੈਂਟ ਮਿਨਿਸਟਰ ਸ਼੍ਰੀ ਥਾਵਰ ਚੰਦ ਗਹਿਲੋਤ ਜੀ ਦੁਆਰਾ। ਨੈਕਸਟ, ਯੂਨੀਅਨ ਮਿਨਿਸਟਰ ਆਫ ਸਟੇਟ ਫਾਰ ਫਾਈਨਾਂਸ ਐਂਡ ਕੋਪਰੇਟ ਅਫੇਅਰਸ, ਜਿਨ੍ਹਾਂ ਦਾ ਨਾਮ ਹੈ ਅਨੁਰਾਗ ਸਿੰਘ ਠਾਕੁਰ, ਇਹਨਾਂ ਨੇ 6 ਮੋਡਿਊਲਸ ਲਾਂਚ ਕੀਤੇ ਨੇ। ਸ਼ਾਰਟ ਫਿਲਮਸ ਕਿਹਦੀਆਂ? ਇਨਵੈਸਟਰ ਐਜੂਕੇਸ਼ਨ ਐਂਡ ਪ੍ਰੋਟੈਕਸ਼ਨ ਫੰਡ ਅਥਾਰਿਟੀ ਦੀਆਂ, ਇਨਵੈਸਟਰ ਐਜੂਕੇਸ਼ਨ ਐਂਡ ਪ੍ਰੋਟੈਕਸ਼ਨ ਫੰਡ ਅਥਾਰਿਟੀ ਦੀਆਂ ਸ਼ਾਰਟ ਫਿਲਮਸ ਦੇ 6 ਮੋਡਿਊਲਸ ਲਾਂਚ ਕੀਤੇ ਨੇ ਔਰ ਇਹਨਾਂ ਦਾ ਟਾਈਟਲ ਰੱਖਿਆ ਹੈ ਹਿਸਾਬ ਕੀ ਕਿਤਾਬ, ਹਿਸਾਬ ਕੀ ਕਿਤਾਬ। ਨੈਕਸਟ, ਦ ਪ੍ਰਿੰਸੀਪਲ ਬੈਂਚ ਆਫ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਰੀਸੈਂਟਲੀ ਡਾਇਰੈਕਟਰ ਦਾ ਵਡੋਦਰਾ ਮਿਊਨਸੀਪਲ ਕਾਰਪੋਰੇਸ਼ਨ ਗੁਜਰਾਤ ਐਂਡ ਦਾ ਅਦਰ ਅਥਾਰਿਟੀਜ਼ ਟੂ ਇੰਪਲੀਮੈਂਟ ਦਾ ਵਿਸ਼ਵਾਮਿਤਰੀ ਰਿਵਰ ਐਕਸ਼ਨ ਪਲਾਨ। ਜਿਸ ਤਰ੍ਹਾਂ ਗੰਗਾ ਐਕਸ਼ਨ ਪਲਾਨ ਸੀ ਗੰਗਾ ਨੂੰ ਕਲੀਨ ਕਰਨ ਵਾਸਤੇ, ਉਸੀ ਤਰ੍ਹਾਂ ਵਿਸ਼ਵਾਮਿਤਰੀ ਰਿਵਰ ਐਕਸ਼ਨ ਪਲਾਨ ਹੈ ਜਿਹੜਾ ਉਹ ਇੰਪਲੀਮੈਂਟ ਕਰਨ ਵਾਸਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਔਰ ਵਡੋਦਰਾ ਮਿਊਨਸੀਪਲ ਕਾਰਪੋਰੇਸ਼ਨ ਗੁਜਰਾਤ ਨੇ ਮਿਲ ਕੇ ਅਥਾਰਿਟੀਜ਼ ਨੂੰ ਕਿਹਾ ਹੈ ਕਿ ਇਸਨੂੰ ਇੰਪਲੀਮੈਂਟ ਕੀਤਾ ਜਾਵੇ। ਇਸ ਦੇ ਵਿੱਚ ਜੋ ਰਿਵਰ ਹੈ ਉਸਦੇ ਆਲੇ ਦੁਆਲੇ ਪਲਾਂਟੇਸ਼ਨ ਕੀਤੀ ਜਾਏਗੀ, ਪੋਲਿਊਸ਼ਨ ਫ੍ਰੀ ਕੀਤਾ ਜਾਏਗਾ। ਸੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜੋ ਚੇਅਰਪਰਸਨ ਨੇ, ਚੇਅਰਮੈਨ ਨੇ, ਉਹਨੇ ਆਦਰਸ਼ ਕੁਮਾਰ ਗੋਇਲ ਜੀ, ਇਸਦੇ ਹੈੱਡਕੁਆਰਟਰ ਨਿਊ ਦਿੱਲੀ ਦੇ ਵਿੱਚ ਨੇ। ਔਰ ਗੁਜਰਾਤ ਦੀ ਗੱਲ ਹੋ ਰਹੀ ਸੀ, ਗੁਜਰਾਤ ਦੇ ਜੋ ਮੁੱਖ ਮੰਤਰੀ ਨੇ ਸ਼੍ਰੀ ਵਿਜੇ ਰੂਪਾਨੀ ਜੀ ਐਂਡ ਗਵਰਨਰ ਆਚਾਰਿਆ ਦੇਵਵਰਤ ਜੀ ਨੇ। ਨੈਕਸਟ, ਯੂਰਪੀਅਨ ਯੂਨੀਅਨ ਅਤੇ ਬਿਲ ਗੇਟਸ, ਇਹਨਾਂ ਨੇ ਮਿਲ ਕੇ ਇੱਕ ਟਾਰਗੇਟ ਸੈੱਟ ਕੀਤਾ ਹੈ $1 billion ਦਾ ਕੀਤਾ ਜਾਵੇ। ਨਾਓ ਵਾਟ ਡੂ ਯੂ ਮੀਨ ਬਾਈ ਦ ਟਰਮ ਗ੍ਰੀਨ ਟੈਕਨੋਲੋਜੀ? ਗ੍ਰੀਨ ਟੈਕਨੋਲੋਜੀ ਯਾਨੀ ਕਿ ਇਹ ਹੈ ਕਿ ਕਾਰਬਨ ਡਾਈਆਕਸਾਈਡ ਜਾਂ ਕਾਰਬਨ ਨੂੰ ਰਿਡਿਊਸ ਕੀਤਾ ਜਾਵੇ ਜੋ ਕਿ ਆਪਣੀ ਓਜ਼ੋਨ ਲੇਅਰ ਨੂੰ ਡਿਪਲੀਟ ਕਰ ਰਹੀ ਹੈ, ਔਰ ਗ੍ਰੀਨ ਟੈਕਨੋਲੋਜੀ ਨੂੰ ਡਿਵੈਲਪ ਕੀਤਾ ਜਾਵੇ, ਗ੍ਰੀਨਰੀ ਕੀਤੀ ਜਾਵੇ। ਸੋ ਯੂਰਪੀਅਨ ਯੂਨੀਅਨ ਜਿਸਦੇ ਹੈੱਡਕੁਆਰਟਰ ਬ੍ਰਸਲਸ ਬੈਲਜੀਅਮ ਦੇ ਵਿੱਚ ਨੇ, 1993 ਦੇ ਵਿੱਚ ਇਸਦੀ ਸਥਾਪਨਾ ਕੀਤੀ ਗਈ ਸੀ। ਬਿਲ ਗੇਟਸ ਨੇ ਇਹਨਾਂ ਦੇ ਨਾਲ $1 billion ਦਾ ਏਜੰਡਾ ਟਾਰਗੇਟ ਹੈ ਜਿਹੜਾ ਉਹ ਸੈੱਟ ਕੀਤਾ ਹੈ। ਨੈਕਸਟ, ਇੰਡੀਅਨ ਏਅਰਫੋਰਸ ਦੇ ਵਿੱਚ ਵਿਵੇਕ ਰਾਮ ਚੌਧਰੀ ਜੀ ਨੂੰ ਵਾਈਸ ਚੀਫ ਆਫ ਏਅਰ ਸਟਾਫ ਨਿਯੁਕਤ ਕੀਤਾ ਗਿਆ ਹੈ। ਸੋ ਇੰਡੀਅਨ ਏਅਰਫੋਰਸ ਦੇ ਵਿੱਚ ਇੱਕ ਬਦਲਾਵ ਹੋਇਆ ਹੈ, ਵਾਈਸ ਚੀਫ ਆਫ ਏਅਰ ਸਟਾਫ ਜੋ ਬਣੇ ਨੇ ਵਿਵੇਕ ਕੁਮਾਰ ਚੌਧਰੀ ਜੀ ਬਣੇ ਨੇ, ਐਂਡ ਜੋ ਏਅਰ ਚੀਫ ਮਾਰਸ਼ਲ ਨੇ ਉਹ ਆਪਣੇ ਰਕੇਸ਼ ਕੁਮਾਰ ਸਿੰਘ ਭਦੌੜੀਆ ਜੀ ਨੇ। ਇੰਡੀਅਨ ਏਅਰਫੋਰਸ ਦੇ ਹੈੱਡਕੁਆਰਟਰ ਨਿਊ ਦਿੱਲੀ ਦੇ ਵਿੱਚ ਨੇ ਔਰ ਇਸਦੀ ਸਥਾਪਨਾ 8 October 1932 ਨੂੰ ਕੀਤੀ ਗਈ ਸੀ। ਨੈਕਸਟ, ਇੰਟਰਨੈਸ਼ਨਲ ਬੁੱਕਰ 2021 ਡੇਵਿਡ ਡੀਓਪ ਜੀ ਨੂੰ ਦਿੱਤਾ ਗਿਆ ਹੈ। ਇਹਨਾਂ ਦਾ ਇੱਕ ਜੋ ਨੋਵਲ ਆਇਆ ਸੀਗਾ ਜਿਸਦਾ ਨਾਮ ਹੈ ਐਟ ਨਾਈਟ ਆਲ ਬਲੱਡ ਇਜ਼ ਬਲੈਕ, ਇਹਨਾਂ ਦਾ ਸਭ ਤੋਂ ਪਹਿਲਾ ਨਾਵਲ ਜੋ ਕਿ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਗਿਆ ਹੈ। ਬੇਸਿਕਲੀ ਇਹ ਫ੍ਰੈਂਚ ਭਾਸ਼ਾ 'ਚ ਲਿਖਿਆ ਗਿਆ ਸੀ, ਸੋ ਇੰਗਲਿਸ਼ ਵਰਜ਼ਨ ਇਸਦਾ ਰਿਲੀਜ਼ ਕੀਤਾ ਗਿਆ ਹੈ, ਟਰਾਂਸਲੇਸ਼ਨ ਕੀਤੀ ਗਈ ਹੈ ਐਟ ਨਾਈਟ ਆਲ ਬਲੱਡ ਇਜ਼ ਬਲੈਕ ਦੀ, ਐਂਡ ਇਸ ਕਰਕੇ ਇਹਨਾਂ ਨੂੰ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਦਿੱਤਾ ਗਿਆ ਹੈ। ਔਰ ਜੋ ਪਰਸਨ, ਜੋ ਲੇਡੀ ਨੇ ਇਹਨਾਂ ਦੇ ਨੋਵਲ ਨੂੰ ਫ੍ਰੈਂਚ ਤੋਂ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਹੈ ਉਹਨਾਂ ਦਾ ਨਾਮ ਹੈ ਆਨਾ। ਇਹਨਾਂ ਦੋਨਾਂ ਨੇ ਮਿਲ ਕੇ 50,000 euros ਦਾ ਐਨੁਅਲ ਪ੍ਰਾਈਜ਼ ਜਿੱਤਿਆ ਔਰ ਇਹਨਾਂ ਨੇ ਆਪਸ ਦੇ ਵਿੱਚ ਇਸਨੂੰ ਡਿਵਾਈਡ ਕੀਤਾ ਹੈ। ਸੋ ਡੇਵਿਡ ਡੀਓਪ ਜਿਹਨਾਂ ਨੂੰ ਇੰਟਰਨੈਸ਼ਨਲ ਬੁੱਕਰ ਪ੍ਰਾਈਜ਼ ਦਿੱਤਾ ਗਿਆ, ਐਂਡ ਆਨਾ ਜਿਸਨੇ ਫ੍ਰੈਂਚ ਭਾਸ਼ਾ ਦੇ ਵਿੱਚ ਲਿਖੇ ਇਹਨਾਂ ਦੇ ਨਾਵਲ ਨੂੰ ਇੰਗਲਿਸ਼ ਦੇ ਵਿੱਚ ਟਰਾਂਸਲੇਟ ਕੀਤਾ ਹੈ।
ਨੈਕਸਟ ਨਿਤਿਨ ਰਕੇਸ਼ ਐਂਡ ਜ਼ੈਰੀਵਿੰਡ, ਇਹਨਾਂ ਨੂੰ ਇੰਟਰਨੈਸ਼ਨਲ ਬਿਜ਼ਨਸ ਬੁੱਕ ਆਫ ਦਾ ਈਅਰ ਅਵਾਰਡ 2021 ਦਿੱਤਾ ਗਿਆ ਹੈ। ਇਹਨਾਂ ਨੇ ਇੱਕ ਬਹੁਤ ਹੀ ਅਮੇਜ਼ਿੰਗ ਬੁੱਕ ਲਿਖੀ ਹੈ ਜਿਸਦਾ ਨਾਮ ਹੈ ਟਰਾਂਸਫਰਮੇਸ਼ਨ ਇਨ ਟਾਈਮਸ ਆਫ ਕ੍ਰਾਈਸਿਸ। ਟਰਾਂਸਫਰਮੇਸ਼ਨ ਇਨ ਟਾਈਮਸ ਆਫ ਕ੍ਰਾਈਸਿਸ, ਇਹਨਾਂ ਦੀ ਕਿਤਾਬ ਦੇ ਲਈ ਨਿਤਿਨ ਰਕੇਸ਼ ਐਂਡ ਜ਼ੈਰੀਵਿੰਡ ਨੂੰ ਇੰਟਰਨੈਸ਼ਨਲ ਬਿਜ਼ਨਸ ਬੁੱਕ ਦਾ ਖਿਤਾਬ ਦਿੱਤਾ ਗਿਆ ਹੈ ਸੰਨ 2021 ਦੇ ਲਈ। ਨੈਕਸਟ IIT ਮਦਰਾਸ ਨੇ ਹੋਸਟ ਕੀਤੀ ਹੈ ਏਸ਼ੀਆ ਪ੍ਰੀ ਸਟੱਡੀ ਵਰਕਸ਼ਾਪ। ਸੋ IIT ਮਦਰਾਸ ਨੇ ਹੋਸਟ ਕੀਤੀ ਹੈ ਏਸ਼ੀਆ ਦੀ ਸਭ ਤੋਂ ਪਹਿਲੀ ਇੰਟਰਨੈਸ਼ਨਲ ਮੈਮਰੀ ਸਟੱਡੀਜ਼ ਵਰਕਸ਼ਾਪ। ਨੈਕਸਟ ਟੈਨਿਸ ਪਲੇਅਰ, ਵਰਲਡ ਦੇ ਜੋ ਨੰਬਰ 1 ਪਲੇਅਰ ਨੇ ਨੋਵਾਕ ਜੋਕੋਵਿਕ, ਇਹਨਾਂ ਨੇ ਆਪਣੀ ਪੂਰੀ ਦੀ ਪੂਰੀ ਜ਼ਿੰਦਗੀ ਦਾ 83ਵਾਂ ਟਾਈਟਲ ਜਿੱਤਿਆ ਹੈ। ਬੈਲਗ੍ਰੇਡ ਟਾਈਟਲ, ਬੈਲਗ੍ਰੇਡ ਓਪਨ ਦੇ ਵਿੱਚ ਇਹਨਾਂ ਨੇ ਫਸਟ ਰੈਂਕ ਅਚੀਵ ਕਰਕੇ 83ਵਾਂ ਆਪਣਾ ਟਾਈਟਲ ਹਾਸਲ ਕੀਤਾ ਹੈ। ਸੋ ਨੋਵਾਕ ਵਰਲਡ ਦੇ ਨੰਬਰ 1 ਪਲੇਅਰ ਨੇ, ਇਹਨਾਂ ਨੇ ਹੁਣ ਤੱਕ ਦੇ ਆਪਣੇ ਕੈਰੀਅਰ ਦੇ ਵਿੱਚ 83ਵਾਂ ਜੋ ਰੈਂਕ ਹੈ, 83ਵੀਂ ਵਾਰ ਫਸਟ ਰੈਂਕ ਜਿੱਤ ਕੇ ਇਸ ਟਾਈਟਲ ਨੂੰ ਪ੍ਰਾਪਤ ਕੀਤਾ ਹੈ। ਨੈਕਸਟ ਹੈਡਲਬਰਗ ਸੀਮੈਂਟ, ਹੈਡਲਬਰਗ ਸੀਮੈਂਟ ਵਰਲਡ ਦਾ ਫਸਟ ਕਾਰਬਨ ਡਾਈਆਕਸਾਈਡ ਨਿਊਟਰਲ ਸੀਮੈਂਟ ਪਲਾਂਟ ਲਾਂਚ ਕੀਤਾ ਗਿਆ ਹੈ ਸਵੀਡਨ ਦੇ ਵਿੱਚ। ਸਵੀਡਨ ਦੇ ਵਿੱਚ ਸੀਮੈਂਟ ਦੀ ਫੈਕਟਰੀ, ਸੀਮੈਂਟ ਵਿਕਰ ਕੰਪਨੀ ਹੈਡਲਬਰਗ ਸੀਮੈਂਟ, ਇਸਨੇ ਫਸਟ ਕਾਰਬਨ ਡਾਈਆਕਸਾਈਡ ਨਿਊਟਰਲ ਸੀਮੈਂਟ ਪਲਾਂਟ ਦਾ ਉਦਘਾਟਨ ਕੀਤਾ ਹੈ, ਲਾਂਚ ਕੀਤਾ ਹੈ ਸਵੀਡਨ ਦੇ ਵਿੱਚ। ਸਵੀਡਨ ਦੀ ਕੈਪੀਟਲ ਸਟਾਕਹੋਲਮ, ਸਵੀਡਨ ਦੀ ਕਰੰਸੀ ਕਰੋਨਾ ਐਂਡ ਸਵੀਡਨ ਦੇ ਪ੍ਰਧਾਨ ਮੰਤਰੀ ਸਟੈਫਨ ਲੋਵਨ। ਨੈਕਸਟ ਰਾਜਸਥਾਨ ਦੀ ਸਰਕਾਰ ਨੇ ਫ੍ਰੀ ਕੋਚਿੰਗ ਸਕੀਮ ਲਾਂਚ ਕੀਤੀ ਹੈ। ਇਸ ਸਕੀਮ ਦਾ ਨਾਮ ਹੈ ਅਨੁਪ੍ਰਤੀ ਕੋਚਿੰਗ ਸਕੀਮ। ਇਹ ਜੋ ਸਟੂਡੈਂਟਸ ਸਿਵਲ ਸਰਵਿਸਿਸ ਦੀ ਤਿਆਰੀ ਕਰ ਰਹੇ ਨੇ ਜਾਂ ਹੋਰ ਪ੍ਰੋਫੈਸ਼ਨਲ ਕੋਰਸਿਸ ਦੀ ਪ੍ਰੈਪਰੇਸ਼ਨ ਕਰ ਰਹੇ ਨੇ, ਉਹਨਾਂ ਨੂੰ ਫ੍ਰੀ ਆਫ ਕੋਸਟ ਕੋਚਿੰਗ ਦੇਣ ਦੇ ਲਈ ਇਹ ਸਕੀਮ ਲਾਂਚ ਕੀਤੀ ਗਈ ਹੈ। ਇਸ ਸਕੀਮ ਦਾ ਬੈਨੀਫਿਟ SC ਕੈਟੇਗਰੀ, ST ਕੈਟੇਗਰੀ, OBC, ਮਨੋਰਿਟੀਜ਼ ਐਂਡ ਇਕਨੋਮਿਕਲੀ ਵੀਕਰ ਸੈਕਸ਼ਨ ਦੇ ਲੋਕਾਂ ਨੂੰ ਹੋਏਗਾ। ਜਿਨ੍ਹਾਂ ਦੀ ਐਨੂਅਲ ਇਨਕਮ 8 ਲੱਖ ਰੁਪਏ ਤੋਂ ਘੱਟ ਹੈ ਫੈਮਿਲੀ ਦੀ, ਉਹ ਇਸ ਸਕੀਮ ਦਾ ਲਾਭ ਉਠਾ ਸਕਣਗੇ। ਰਾਜਸਥਾਨ ਦੀ ਸਰਕਾਰ ਨੇ ਇਹ ਸਕੀਮ ਲਾਂਚ ਕੀਤੀ ਹੈ। ਰਾਜਸਥਾਨ ਦੀ ਕੈਪੀਟਲ ਜੈਪੁਰ, ਜਿਸਨੂੰ ਆਪਾਂ ਪਿੰਕ ਸਿਟੀ ਦੇ ਨਾਮ ਤੋਂ ਜਾਣਦੇ ਹਾਂ, ਐਂਡ ਰਾਜਸਥਾਨ ਦੇ ਮੁੱਖ ਮੰਤਰੀ ਸ਼੍ਰੀ ਅਸ਼ੋਕ ਗਹਿਲੋਟ ਜੀ ਐਂਡ ਗਵਰਨਰ ਕਲਰਾਜ ਮਿਸ਼ਰਾ ਜੀ। ਨੈਕਸਟ ਆਰਟੀਕਲ, ਉੱਤਰ ਪ੍ਰਦੇਸ਼ ਦੀ ਸਰਕਾਰ ਨੇ 5 ਜੂਨ 2021 ਨੂੰ, ਯਾਨੀ ਕਿ ਵਰਲਡ ਇਨਵਾਇਰਮੈਂਟ ਡੇ ਦੇ ਓਕੇਜ਼ਨ ਤੇ, ਇੱਕ ਅਨਾਊਂਸਮੈਂਟ ਕੀਤੀ ਹੈ ਕਿ ਉਹ ਆਉਣ ਵਾਲੇ ਜੁਲਾਈ ਦੇ ਫਸਟ ਵੀਕ ਦੇ ਵਿੱਚ ਹੋਣ ਵਾਲੇ ਵਨ ਮਹੋਤਸਵ ਪ੍ਰੋਗਰਾਮ ਦੇ ਵਿੱਚ ਤੋਂ ਪਹਿਲਾਂ ਪੂਰੇ ਦੇ ਪੂਰੇ ਉੱਤਰ ਪ੍ਰਦੇਸ਼ ਦੇ ਵਿੱਚ 30 ਕਰੋੜ ਪੌਦੇ ਲਗਵਾਉਣਗੇ। ਸੋ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ ਜੀ ਨੇ ਇਹ ਅਨਾਊਂਸਮੈਂਟ ਕੀਤੀ ਹੈ ਕਿ ਆਉਣ ਵਾਲੀ ਜੁਲਾਈ ਦੇ ਪਹਿਲੇ ਹਫਤੇ ਵਿੱਚ ਹੋਣ ਵਾਲੇ ਵਨ ਮਹੋਤਸਵ ਪ੍ਰੋਗਰਾਮ ਤੋਂ ਪਹਿਲਾਂ 30 ਕਰੋੜ ਪਲਾਂਟਸ ਨੇ ਜਿਹੜੇ ਉਹ ਲਗਵਾਏ ਜਾਣਗੇ। ਉੱਤਰ ਪ੍ਰਦੇਸ਼ ਦੀ ਕੈਪੀਟਲ ਲਖਨਊ, ਜਿਸਨੂੰ ਨਵਾਬਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ, ਔਰ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਆਦਿੱਤਿਆਨਾਥ, ਗਵਰਨਰ ਆਨੰਦੀਬੈਨ ਪਟੇਲ ਜੀ। 6 ਜੂਨ 2021 ਨੂੰ ਓਪਰੇਸ਼ਨ ਬਲੂ ਸਟਾਰ ਦੀ 37ਵੀਂ ਐਨਵਰਸਰੀ ਮਨਾਈ ਗਈ। ਓਪਰੇਸ਼ਨ ਬਲੂ ਪ੍ਰਧਾਨ ਮੰਤਰੀ ਸੀ ਉਸ ਸਮੇਂ, ਇਹਨਾਂ ਨੇ ਆਰਡਰ ਦਿੱਤਾ ਸੀ ਕਿ ਹਰਿਮੰਦਰ ਸਾਹਿਬ ਦੇ ਵਿੱਚ ਛੁਪੇ ਹੋਏ ਸਿੱਖ ਮਿਲੀਟੈਂਟਸ ਨੂੰ ਬਾਹਰ ਕੱਢਣ ਦਾ ਆਰਡਰ ਦਿੱਤਾ ਸੀ। ਇਹ ਓਪਰੇਸ਼ਨ 1 ਜੂਨ ਤੋਂ ਲੈ ਕੇ 8 ਜੂਨ 1986 ਤੱਕ ਚੱਲਿਆ ਸੀ। ਸੋ 6 ਜੂਨ ਨੂੰ 37ਵੀਂ ਸਾਲਗਿਰਾ ਮਨਾਈ ਗਈ ਹੈ ਓਪਰੇਸ਼ਨ ਬਲੂ ਸਟਾਰ। ਜਿਸ ਤਰ੍ਹਾਂ UP ਦੀ ਸਰਕਾਰ ਨੇ 30 ਕਰੋੜ ਪੌਦੇ ਲਗਾਉਣ ਵਾਸਤੇ ਆਪਣਾ ਟਾਰਗੇਟ ਸੈੱਟ ਕੀਤਾ ਹੈ, ਉਸੀ ਤਰ੍ਹਾਂ 1 ਲੱਖ ਸੈਪਲਿੰਗਸ, 1 ਲੱਖ ਪਲਾਂਟਸ, 1 ਲੱਖ ਪੌਦੇ ਲਗਾਉਣ ਦੇ ਲਈ ਆਪਣਾ ਟਾਰਗੇਟ ਸੈੱਟ ਕੀਤਾ ਹੈ। 5 ਜੂਨ 2021 ਵਰਲਡ ਇਨਵਾਇਰਮੈਂਟ ਡੇ ਦੇ ਦਿਵਸ ਤੇ ਇਹਨਾਂ ਨੇ ਪਲਾਂਟੇਸ਼ਨ ਦਾ ਇੱਕ ਅਨਾਊਂਸਮੈਂਟ ਕੀਤੀ ਹੈ ਕਿ ਆਉਣ ਵਾਲੀ 16 ਜੁਲਾਈ 2021, ਜਿਸ ਦਿਨ ਹਰੇਲਾ ਫੈਸਟੀਵਲ ਹੁੰਦਾ ਹੈ, ਉਸ ਤੋਂ ਪਹਿਲਾਂ ਇਹ ਪੁਲਿਸ ਸਟੇਸ਼ਨ ਅਤੇ ਪੁਲਿਸ ਲਾਈਨਸ ਦੇ ਵਿੱਚ 1 ਲੱਖ ਨਵੇਂ ਪੌਦੇ ਲਗਾਉਣਗੇ।
दिल्ली यूनिवर्सिटी ने ऑरफन बच्चे अनाथ हो जाते ने जिन्हों के पेरेंट्स कोविड के दौरान जिन्हों की डैथ हो गई है उन्होंने बच्चों की फीस है जी 100% माफ़ कर दी है और ईवन कि उन्हों को एग्जामीनेशन फीस भी नहीं ली जाएगी सो बच्चे फ्री ऑफ कॉस्ट पढ़ाए जाएंगे। सो दिल्ली यूनिवर्सिटी का यह इनिशिएटिव बहुत ही वधिया इनिशिएटिव है जिस दे विच 100% फीस है जी माफ़ की गई है ऑरफन बच्चों की। CBSE ने माइक्रोसॉफ्ट के नाल मिलकर टाइप किया है। CBSE सेंट्रल बोर्ड ऑफ सेकेंडरी एजुकेशन जिसने माइक्रोसॉफ्ट के नाल मिलकर इनिशिएटिव लॉन्च किया है कि 6th क्लास तो लैके 8th क्लास के बच्चों के लिए कोडिंग एंड 8th क्लास तो 12th क्लास के बच्चों के लिए डेटा साइंस दो सब्जेक्ट्स ने जिहड़े एकेडमिक्स दे विच इंट्रोड्यूस किए जाएंगे। माइक्रोसॉफ्ट कंपनी ये दोनों दे दोनों सब्जेक्ट्स दी पूरी बुक्स तैयार कर रही है और NCERT दे विच ये बुक्स ने जिहड़ियां वह लॉन्च कीतियां जाएंगियां। सो CBSE ने माइक्रोसॉफ्ट दे नाल कोलैबोरेशन किया है। अज दी लास्ट न्यूज़ फ्रेंड्स, अभिषेक बनर्जी जो कि TMC तृणमूल कांग्रेस के जो MP ने अभिषेक बनर्जी वैसट बंगाल तो जो कि MP जितते ने तृणमूल कांग्रेस के इन्हों पार्टी का ऑल इंडिया जनरल सैक्रटरी चूज किया गया है अपॉइंट किया गया है। ममता बनर्जी जो कि मुख्यमंत्री ने वैसट बंगाल के इन्हों का यह भतीजा है जिन्हों इन्हों की पार्टी का ऑल इंडिया जनरल सैक्रटरी बनाया गया है। सो वैसट बंगाल की कैपिटल कोलकाता एंड वैसट बंगाल के चीफ मिनिस्टर ममता बनर्जी, वैसट बंगाल के गवर्नर जगदीप धनखर जी। सो फ्रेंड्स आज लिए नहीं, अगर तुहानू मेरी वीडियो पसंद आई तो मेरे यूट्यूब चैनल नू सबसक्राइब करो, बैल आइकन प्रेस करो ताकि तुहानू सारी दी सारी लेटेस्ट वीडियो दी अपडेट्स मिलदी रहन। मोर ओवर अगर फ्रेंड्स तुहानू किसी भी स्टडीज के रिगार्डिंग कोई भी इनक्वायरी है तो तुम मैं फेसबुक पर फॉलो कर सकते हो, तुम मैं करते हो एंड तुम मेरे नीचे दिए गए नंबर्स के उत्ते भी कॉन्टैक्ट कर सकते हो। थैंक यू सो मच।